इस वीडियो में दिखाए गए जानवर ओड़ियाल को कानूनी तौर पर ब्रीडिंग के लिए रखा गया है। जिस आदमी ने ये ओड़ियाल रखे हुए हैं कुछ कानूनी तकाजों की वजह से हम उनका चेहरा वीडियो में नहीं दिखाएंगे। शुक्रिया। अस्सलाम वालेकुम जी, दोस्तों की हाल है? ठीक ठाक हो? सारे खैर सुख नाल होवोगे जनाब। अज असीं जी ओड़ियाल दे उत्ते आए हैं जी। इहदे रखण दा तरीका कार, इहदे लाइसेंस दा इजरा, उहदे मुतलक अज गुफ्तगू होएगी। अस्सलाम वालेकुम जी। जी वालेकुम सलाम सर। हाँ जी सर जी, की हाल है? ठीक ठाक हो? सेहत तबीयत सब खैर सुख है? जी बिल्कुल ठीक ठाक। माशाल्लाह जी, किन्नी एज है जी इहदी? जी ए जिहड़ा नर है इहदी है तकरीबन 2.5 साल है। माशाल्लाह। ते मादियां जिहड़ियां? ए मादियां जी, एक जिहड़ी है ओह 2.5 साल दी है, एक पिछले सीजन तकरीबन 1.5-2 साल। माशाल्लाह जिंदाबाद। ते इहनां दी खुराक बेसिकली की है इहनां दी? सर इहनां दी बेसिकली इहनां दी जिहड़ी फीड जंगल दी है, ओह ते घास फूस वगैरह को टहनियां पला हो गया साडे एरिया जां कुछ, लेकिन असीं हुण इहनां नूं घर रख्या क्योंकि असी इन्हां नाल घास फूस देने, उस तो बाद एक दिन पूरा देना असी इन्हां टहनियां देने। माशाल्लाह। किकर दी होगी, फुला होगी या तूत हो गया या, और शाम टाइम इन्हां असी वड़ना देने खल वगैरह। जिंदाबाद। खल वगैरह दिंदे हो? जी शाम टाइम खल देने, और हफ्ते च एक आध दिन असी इन्हां दाणे देने। माशाल्लाह। लेकिन दाणे पाण नाल फिर असी इन्हां तकरीबन जिहड़ा 8-10 घंटे के दरम्यान पानी नहीं देंगे। ठीक हो गया, एहतियात लाजमी है जी। एहतियात अगर इन्हों को बुखार वगैरह कुछ हो जाए तो कोई उदा की? जी बाकायदा असं डॉक्टर को बुलाने, ठीक हो गया, ट्रीटमेंट कराने, और इन्हें वैक्सीनेशन साल तो 3 दफा इन्हों की वैक्सीनेशन। 3 दफा? ठीक। एक दफा इन्हों की ब्रीडिंग तो फॉरन बाद दी, ठीक है। तकरीबन वो बनता सर थोड़ा कह सकते हो जुलाई, ठीक है। उस तो बाद नवंबर चो, ठीक है। दो जड़िया ना वैक्सीनेशन बड़ी है, मस्ट है। गुड हो गया। साल च 2 दफा यानी लाजमी करानी है वैक्सीनेशन? लाजमी तो वैक्सीनेशन। ठीक हो गया। तो इहदा जिहड़ी मादी है इहदा सिंग थोड़ा जिहा डिस्टर्ब है मेरे ख्याल? हां, इह बेसिकली आपे कदी कदी फाइट करदे रहंदे ने, तो इहदी वजह तो इहनां दा डैमेज हो जांदा। ठीक। इहदी किन्ने इहदी प्रोसेस की हुंदा ब्रीडिंग दा, किन्ने अरसे बाद यानी इह? इह सर बेसिकली तकरीबन 6 महीने तो बाद ब्रीड ਕਰਦੀ ਹੈ। ਹਰ 6 ਮਹੀਨੇ ਤੋਂ ਬਾਅਦ ਬਰੀਡ ਕਰਦੀ ਹੈ। ਬਣਨ ਤੋਂ ਬਾਅਦ 6 ਮਹੀਨੇ ਦੀ ਹੈ ਜਿਹੜੀ ਇਹ ਬਰੀਡ ਕਰਦੀ ਹੈ। ਔਰ ਜਿਹੜਾ ਪਹਿਲਾ ਸਾਲ ਹੁੰਦਾ ਹੈ, ਔਰ ਜਿਸ ਤਰ੍ਹਾਂ ਪਹਿਲੀ ਪੱਠੀ ਖਲੋਤੀ ਹੈ ਤੁਹਾਡੇ ਸਾਹਮਣੇ, ਹਾਂਜੀ, ਉਹ ਵੱਡੀ ਹੈ, ਪਹਿਲੇ ਸਾਲ ਉਸ ਇੱਕ ਹੀ ਬੱਚਾ ਦਿੱਤਾ ਹੈ। ਅੱਛਾ ਜੀ। ਠੀਕ ਹੈ। ਉਸ ਤੋਂ ਬਾਅਦ ਫਿਰ 2 ਸਾਲ ਦੇ ਜਿਹੜੇ ਮੋਸਟਲੀ ਹੁੰਦੇ ਨੇ ਉਹ ਮੋਸਟਲੀ 2-2 ਬੱਚੇ ਦਿੰਦੇ। ਠੀਕ ਹੋ ਗਿਆ। ਲੇਕਿਨ ਫਸਟ ਦਫਾ ਜਿਹੜੀ ਇੱਕ ਬੱਚਾ, ਉਸ ਤੋਂ ਬਾਅਦ 2 ਦਫਾ ਮੋਸਟਲੀ ਇੱਕ ਹੀ ਦਿੰਦੇ। ਅੱਛਾ। ਔਰ ਇਹ ਹੈ ਕਿ ਜਿਸ ਤਰ੍ਹਾਂ ਨਰ ਹੈ ਅਟੈਕ ਵੀ ਕਰਦਾ ਇਹਦੇ ਨਜ਼ਦੀਕ ਉਹਦੇ? ਜੀ ਬਿਲਕੁਲ, ਇਹ ਨਰ ਦੀ ਜਿਸ ਤਰ੍ਹਾਂ ਮੈਂ ਤੁਹਾਨੂੰ ਅੱਗੇ ਦੱਸਿਆ ਮੇਰੇ ਕੋਲ ਵੱਡਾ ਬਰੀਡਰ ਹੈ, ਉਸ ਨਾਲ ਸਾਈਡ ਦਾ ਵਧਿਆ ਹੈ ਜਿਹੜਾ 4.5 ਸਾਲ ਦਾ ਹੈ, ਉਹ ਇਹ ਜਿਹੜਾ ਇਹਨਾਂ ਦੀ ਤੁਸੀਂ ਆਖ ਸਕਦੇ ਹੋ ਕਿ ਖਾਮੀ ਹੈ ਜਾਂ ਖਸੂਸੀਅਤ ਹੈ ਕਿ ਇਹ ਜਿਸਲੇ 1.5-2 ਸਾਲ ਤੋਂ ਟੱਪਦੇ ਨੇ ਇਹ ਫਾਈਟ ਕਰਨ ਲੱਗ ਪੈਂਦੇ। ਠੀਕ ਹੈ। ਅਗਰ ਬੰਦਾ ਆਪਣੇ ਸੈਲਫ ਡਿਫੈਂਸ ਦੇ ਵਿੱਚ ਅਗਰ ਬੰਦਾ ਇਹਨਾਂ ਦੇ ਨਜ਼ਦੀਕ ਜਾਵੇ ਤਾਂ ਲਾਜ਼ਮੀ ਨਾ ਟੱਕਰ ਮਾਰ ਸਕਦੇ? ਠੀਕ ਹੋ ਗਿਆ, ਠੀਕ ਹੋ ਗਿਆ, ਮਾਸ਼ਾਅੱਲਾ ਜ਼ਿੰਦਾਬਾਦ ਹੋ ਗਿਆ। ਅਤੇ ਇਹ ਜਿਹੜਾ ਜਿਸ ਤਰ੍ਹਾਂ ਦੀ ਪੋਜੀਸ਼ਨ ਤੁਸੀਂ ਇਹਨਾਂ ਨੂੰ ਰੱਖੇ ਇਹਦੇ 'ਚ ਹੈਪੀ ਰਹਿੰਦੇ ਨੇ, ਖੁਸ਼ ਰਹਿੰਦੇ ਨੇ? ਹੈਪੀ ਰਹਿੰਦੇ ਨੇ। ਔਰ ਅਸੀਂ ਇਹਨਾਂ ਨੇ ਤੁਸੀਂ ਬਾਹਰ ਅਗਰ ਦਿਖਾ ਸਕਦੇ ਹੋ, ਤੁਸੀਂ ਦਿਖਾਉਂਦਾ ਕੈਮਰਾ ਤੁਹਾਡਾ ਕਿ ਬਾਹਰ ਅਸੀਂ ਇਹਨਾਂ ਨੂੰ ਕੱਢੀਦਾ ਪਿਛਲੇ ਟਾਈਮ ਇੱਥੇ ਘੁੰਮਦੇ ਪਏ। ਜ਼ਿੰਦਾਬਾਦ। ਔਰ ਮੈਂ ਦੇਖਿਆ ਕਿ ਮਾਹੌਲ ਵੀ ਤੁਸੀਂ ਇਹਨਾਂ ਵਾਸਤੇ ਮਾਸ਼ਾਅੱਲਾ ਸੇਮ ਉਹੀ ਜੰਗਲ ਵਾਲਾ ਪ੍ਰੋਵਾਈਡ ਕੀਤੇ ਆ। ਅਸੀਂ ਇਹਨਾਂ ਦੀ ਪੂਰੀ ਲੁੱਕ ਆਫਟਰ ਕਰਨੀ ਹੈ। ਮਾਸ਼ਾਅੱਲਾ ਜੀ, ਜ਼ਿੰਦਾਬਾਦ ਹੋ ਗਿਆ, ਜ਼ਿੰਦਾਬਾਦ ਹੋ ਗਿਆ। ਬਸ ਇਹੀ ਸਵਾਲ ਸਨ ਜੀ ਜਿਹੜੇ ਅਸੀਂ ਤੁਹਾਡੇ ਕੋਲ ਪੁੱਛਣੇ ਸਨ। ਤੇ ਦੂਸਰਾ ਇੱਕ ਸਾਡਾ ਕੁਐਸਚਨ ਹੈ ਕਿ ਬਰੀਡਿੰਗ ਦਾ ਲਾਇਸੈਂਸ, ਉਹਦੇ ਉੱਤੇ ਕੋਈ ਇਸ਼ੂ ਹੁੰਦਾ ਹੈ, ਕੋਈ ਮਸਲਾ ਹੁੰਦਾ ਹੈ? ਸਰ ਬੇਸਿਕਲੀ ਇਹਦੇ ਲਾਇਸੈਂਸ ਦਾ ਪ੍ਰੋਸੈਸ ਇਹ ਹੈ ਕਿ ਇਹ ਤੁਸੀਂ ਲੋਕਲੀ ਕਿਤੇ ਹਾਇਰ ਨਹੀਂ ਕਰ ਸਕਦੇ, ਨਾ ਹੀ ਤੁਸੀਂ ਸੇਲ ਪਰਚੇਸ ਕਰ ਸਕਦੇ। ਠੀਕ ਹੋ ਗਿਆ। ਉਹ ਅਲਾਓ ਨਹੀਂ ਹੈ, ਗੈਰ ਕਾਨੂੰਨੀ ਹੈ। ਠੀਕ ਹੈ। ਇਹਦਾ ਪ੍ਰੋਸੈਸ ਇਹ ਹੈ ਕਿ ਬਕਾਇਦਾ ਤੁਸੀਂ ਨੇ ਕਿਸੇ ਫਾਰਮ ਤੋਂ ਜਾਂ ਗਵਰਨਮੈਂਟ ਦੇ ਜਿਹੜੇ ਇਦਾਰੇ ਆਏ ਨੇ, ਪਾਰਕ ਨੂੰ ਜਿਵੇਂ ਲੋਈ ਬੈਰ ਹੈ ਜਾਂ ਹੋਰ 2-3 ਪਾਰਕ ਨੂੰ, ਉਹਨਾਂ ਤੋਂ ਤੁਹਾਨੂੰ ਪਰਚੇਸ ਕਰਨੇ ਪੈਂਦੇ ਨੇ ਬਕਾਇਦਾ, ਫਿਰ ਉਹ ਤੁਹਾਨੂੰ ਇੱਕ ਰਸੀਦ ਦਿੰਦੇ ਨੇ। ਠੀਕ ਹੈ। ਸਟਾਮ ਟਾਈਪ ਉਹ ਤੁਸੀਂ ਜਾ ਕੇ ਇਹਨਾਂ ਦੇ, ਲੇਕਿਨ ਅਗਰ ਅਸੀਂ ਪਰਚੇਸ ਵੀ ਕਰੀਏ ਤਾਂ ਤਕਰੀਬਨ ਕਿੰਨੇ ਦਾ ਇੱਕ ਮਿਲ ਜਾਂਦਾ ਨਰ ਜਾਂ ਮਾਦੀ? ਡਿਫਰੈਂਟ ਹੁੰਦੇ ਦੋਵਾਂ ਦੇ ਪ੍ਰਾਈਸ ਰੇਟ ਨੂੰ, ਲੇਕਿਨ ਇਹਨਾਂ ਦਾ ਜਿਹੜਾ ਪੇਅਰ ਹੈ ਟਵਿਨਸ, ਉਹ ਤਕਰੀਬਨ 40 ਤੋਂ ਸਟਾਰਟ ਹੋ ਕੇ ਮੁxtਲਿਫ ਫਾਰਮ ਵਾਲਿਆਂ ਦੇ ਰੇਟ ਨੂੰ 70-80 ਤੱਕ ਵੀ ਜਾਂਦਾ। ਠੀਕ ਹੈ। ਠੀਕ ਹੈ। ਛੋਟਾ ਯਾਨੀ ਇਸ ਤਰ੍ਹਾਂ ਇਸ ਦੀ ਏਜ ਹੈ ਜਿਸ ਤਰ੍ਹਾਂ ਇਹ ਬਰੀਡਰ ਵਗੈਰਾ ਹੈ? ਤਕਰੀਬਨ ਇਹ ਜਿਹੜਾ ਪੇਅਰ ਹੈ ਤਕਰੀਬਨ 2-2.5 ਲੱਖ ਤੱਕ ਤਕਰੀਬਨ ਹੈ। ਮਾਸ਼ਾਅੱਲਾ, ਕਾਫੀ ਐਕਸਪੈਂਸਿਵ ਹੁੰਦੀ, ਕਾਫੀ ਮਹਿੰਗਾ ਸ਼ੌਕ ਹੈ ਤੇ ਕਾਫੀ ਅੱਛਾ ਸ਼ੌਕ ਹੈ, ਤੇ ਗਵਰਨਮੈਂਟ ਨੂੰ ਇਜਾਜ਼ਤ ਦੇਣੀ ਚਾਹੀਦੀ ਹੈ ਸਭ ਦੋਸਤ ਜਿਹੜੇ ਨੂੰ ਰੱਖਣ? ਗਵਰਨਮੈਂਟ ਨੂੰ ਅਗਰ ਇਸ ਨੂੰ ਇਸ ਦੀ ਗਰੋਥ ਨੂੰ ਅਗਰ ਵਧਾਉਣਾ ਹੈ ਤਾਂ ਉਹਨਾਂ ਨੂੰ ਜਿਹੜਾ ਇੱਕ ਲਾਇਸੈਂਸ ਦਾ ਇਜਰਾ ਕਰਨਾ ਚਾਹੀਦਾ, ਲੀਗਲ ਪ੍ਰੋਸੈਸ ਦੇ ਤਹਿਤ, ਤਾਂ ਕਿ ਲੋਕ ਇਹਨਾਂ ਨੂੰ ਘਰ 'ਚ ਰੱਖਣ, ਇਹਨਾਂ ਦੀ ਜਿਹੜੀ ਹੈ ਨੈਸ਼ਨਲ ਮਾਲ ਜ਼ਿਆਦਾ। ਠੀਕ ਹੋ ਗਿਆ। ਮਹਿਕਮਾ ਇਸ ਮਾਮਲੇ 'ਚ ਤੁਹਾਡੀ ਕੁਛ ਮਦਦ ਵਗੈਰਾ ਕਰਦਾ? ਮਹਿਕਮਾ ਬਿਲਕੁਲ ਪੁੱਛਗਾਛ ਤਾਂ ਜ਼ਰੂਰ ਕਰ ਰਿਹਾ, ਔਰ ਉਹਨਾਂ ਨੂੰ ਕਰਨੀ ਵੀ ਚਾਹੀਦੀ ਹੈ, ਲੇਕਿਨ ਅਗਰ ਤੁਹਾਡੇ ਕੋਲ ਲੀਗਲ ਪ੍ਰੋਸੈਸ ਨਾਲ ਤੁਸੀਂ ਜਾਨਵਰ ਰੱਖੇ ਤਾਂ ਉਹ ਤੁਹਾਡੀ ਹੈਲਪ ਕਰ ਦੇਣਗੇ। ਠੀਕ ਹੋ ਗਿਆ। ਅਗਰ ਤੁਸੀਂ ਨਾਲ ਕੋਈ ਮਾਲੂਮਾਤ ਲੈਣਾ ਚਾਹੁੰਦੇ ਹੋ ਕਿ ਇਹ ਜਾਨਵਰ ਦੀ ਪੋਜੀਸ਼ਨ ਹੈ ਜਾਂ ਕਿੱਥੇ ਕਿਸੇ ਡਾਕਟਰ ਨਾਲ ਰਾਬਤਾ ਕਰੀਏ, ਕੋਈ ਬਿਮਾਰ ਹੋ ਗਿਆ, ਔਰ ਮਹਿਕਮਾ ਸਪੋਰਟ ਕਰਦਾ, ਲੇਕਿਨ ਅਗਰ ਕਿਸੇ ਬੰਦੇ ਨੇ ਇਲੀਗਲ ਅਗੇਨ ਤਾਂ ਉਸ ਤੇ ਮਹਿਕਮਾ ਐਕਸ਼ਨ ਵੀ ਲੈਂਦਾ। ਠੀਕ ਹੋ ਗਿਆ। ਉਹਨਾਂ ਦਾ ਰਾਈਟ ਵੀ ਬਣਦਾ ਜੀ ਫਿਰ? ਜੀ ਬਿਲਕੁਲ ਬਿਲਕੁਲ। ਅੱਛੀ ਗੱਲ ਹੈ ਜੀ, ਜ਼ਿੰਦਾਬਾਦ ਹੋ ਗਿਆ। ਮਾਸ਼ਾਅੱਲਾ, ਇਹਨਾਂ ਦਾ ਤੁਸੀਂ ਲੈ ਲਓ ਜੀ ਨਜ਼ਦੀਕ ਵਾਲਾ, ਗੁੱਸੇ 'ਚ ਹੋ ਗਿਆ। ਚਲੋ ਲਿੰਕ ਭੇਜਣਾ ਕਿਉਂ ਨਹੀਂ? ਹਾਂਜੀ, ਮੋਰ ਦੇਖੋ ਜੀ, ਮਾਸ਼ਾਅੱਲਾ ਬੜਾ ਪਿਆਰਾ ਸ਼ੌਕ ਹੈ ਜੀ। ਇਹ ਪੇਅਰ ਹੈ ਜੀ? ਜੀ ਬਿਲਕੁਲ ਜੀ।
ਇਹਨਾਂ ਦਾ ਕੀ ਕਿੰਨੇ ਟਾਈਮ ਬਾਅਦ ਅੰਡੇ ਵਗੈਰਾ ਜਾਂ ਇਹਨਾਂ ਦਾ ਕੀ ਹਿਸਾਬ ਹੈ? ਸਾਲ ਚ ਇੱਕ ਦਫਾ ਅੰਡੇ ਦਿੰਦੇ ਨੇ ਸਰ। ਕਿੰਨੇ ਅੰਡੇ? ਤਕਰੀਬਨ ਇਹ ਦਾ ਪ੍ਰੋਸੈਸ ਹੁੰਦਾ ਹੈ, ਤਕਰੀਬਨ 10 ਦਿਨ ਦਾ ਗੈਪ ਪਾ ਕੇ ਫਿਰ ਅੰਡੇ ਸ਼ੁਰੂ ਕਰ ਦਿੰਦੀ ਹੈ ਅਗਰ ਆ ਬਣਿਆ ਤਾਂ ਨਾ ਬਵੇ। ਤੇ ਕਿੰਨੇ ਦਿਨ ਯਾਨੀ ਖੜੋ ਕੁ ਜਿਸ ਤਰ੍ਹਾਂ ਬੰਦੀ ਹੈ ਗੁਗੜੀ ਵਗੈਰਾ? ਤਕਰੀਬਨ 10 ਤੋਂ 15 ਦਿਨ ਲੱਗਦਾ। 10 ਤੋਂ 15 ਦਿਨ? ਅਗਰ ਇਹ ਨਹੀਂ ਬੰਦੀ ਤੁਸੀਂ ਅੰਡੇ ਚਾਹਦੇ ਰਹਿੰਦੇ ਹੋ ਫਿਰ 3 ਦਫਾ ਦੇ ਦਿੰਦੀ ਹੈ। ਠੀਕ ਹੋ ਗਿਆ, 3 ਦਫਾ। ਇਹਨਾਂ ਨਾਲ ਮੈਂ ਦੇਖ ਰਿਹਾ ਕਿ ਤੁਸੀਂ ਉਹ ਬਜਰੀ ਵੀ ਰੱਖੇ ਹਨ। ਆਸਟ੍ਰੇਲੀਅਨ। ਹਾਂਜੀ, ਬਜਰੀ ਤੋਤੇ ਜੀ। ਮਾਸ਼ਾਅੱਲਾ ਜੀ, ਬਹੁਤ ਅੱਛਾ ਸ਼ੌਕ ਹੈ ਜੀ। ਜਿੰਦਾਬਾਦ ਹੋ ਗਿਆ ਜੀ, ਗੁੱਡ ਹੋ ਗਿਆ।